हेलो एंड वेलकम टू की हाल चाल छोटा सारा स्वागत है हैप्पी गोल्स में चैनल ते अज आप खेडेंगे GTA 5। जिवें कि मुंडे मैं थोड़ू पिछली वीडियो के दसिया कि आप नाड़ ग्यारह तैयार कर रहे हैं जमा सिद्धू बाई अर्गा तो मुंडे वो तैयार हो गया सी असे देखो नाड़ ग्यारह पूरा धक्कड़ तैयार हो गया सी ते अज आप की करना मुंडे अज आप नाट ग्यारह तो एक दो होर ट्रैक्टर मुंडे लैके जावे ट्राले के लद के क्योंकि GTA 5 के कोई इन्ना कट्टड़ फैन है बई उन्हें सिद्धू बाई की हवेली भी GTA 5 के बनाई है तो आप उन्होंने नाट ग्यारह डिलीवर करके आना आप ही नाट ग्यारह तैयार किया तो वह बंद पसंद आ गया तो आप ट्रैक्टर सेल करता तो उन्होंने जाके अब आप डिलीवर करके आना वा तो सोनू मुंडे हवेली भी दिखावे सूँ कितने जे बनी है GTA के किन्नी घेंट हवेली बनी है घेंट बनी है कि नहीं मतलब वैसे तो घेंट है भाई रियल के घेंट है GTA के घेंट बनी है कि नहीं। सो चलते हैं मुंडे ट्रैक्टर लदने आप ट्राले के ट्राला तो ही अपना देखा ही होया वा ट्राला भी वैसे सूँ दिखा दिना आ खड़ा अपना ट्राला तो मुंडे ट्राला पाइए ट्रैक्टर मगर तो लदीए ट्रैक्टर बई नाट ग्यारह लदना एक तो एक आप फूड तो मुंडे वैसे ही चलिए आप सही मैंने तो नाट ग्यारह ही डिलीवर करना जरा तो यार फूड लैके चलिए कि नूर वाला लद लीए बच्चे देखते हैं मुंडे देखते दोनों के एक लद लाँगे उत्थे देखा मतलब माहौल माहौल देखा क्योंकि एयरपोर्ट के नेड़े है तो उत्थे स्टंट स्टूंट भी करा के आवेंगे ठीक है। बाकी मुंडे सारे सॉरी जेडे बई भी अपनी GTA की वीडियो डीकते रहे पिछले ऐतवार ना यार बई घरों बहर चला गया तो वापस उन्होंने जी नहीं किया मतलब तुम्हें सही दसदा नानक सर गए थे तुम्हें पता ही है इस लक्की के ब्लॉग के देखा ही होगा तो उतों वापस आना था मुंडे आए नैक्सट डे बट एक रात ला के आनी सी उत्तर दो रात ला के आए तो तीजे दिन भी जमा शाम को पहुँचे मतलब संडे वाले दिन भी जमा शाम को पहुँचे तो फिर मैं क्या वीडियो हूँ बना का कोई फायदा नहीं करके वीडियो अपनी बहुत ज़्यादा लेट हो गई ना ही कोई फार्मिंग की वीडियो आई तो ना ही मैं चाचे नाल लाइव की। सो आ महीने मुंडे थोड़ा वीडियो वादू देखने मिलनगियाँ लाइव घट देखने मिलनगियाँ बट मुंडे नज़ारा फुल आऊगा तो हूँ अपना मुंडे ट्राले ट्राले के ट्रैक्टर लद के फिर ही थोड़ा मिलता क्योंकि तुम्हें पहला भी देखा मुंडे लदना तो थोड़ा पता ही इतने आप रैंप लियावे रैंप ला के आप ट्रैक्टर लद लेने बच्च तो इदा करते हैं मुंडे छेती छेती मैं लद के फिर थोड़ू मिलदा वा ठीक है। गाइस दोनों ट्रैक्टर आप लद लिया ट्राले के ट्राला पाला डायनासोर मगर मुंडे एक आप नाट ग्यारह लैके जाना एक आप मुंडे लद लिया जाउंडियर तो जाउंडियर उत्थे बस आप मतलब पंगे पुंगे लैके देखा ठीक है मिस्त्री उत्थे होर भी बहुत पुछांगे कुछ इस पर नवा लगता तो आप लवा देंगे ठीक है। तो मुंडे लैके चलते हैं दूर बहुत जाना सफर बहुत लंबा वा तो मड़ी मार गए सेल्फ इतने रख पले तेरे डायनासोर मुंडे ट्राला वैसे खाली है एक ट्रैक्टर होर आ जाना सी पर मुंडे इन्ना समान ले जाने की लोड़ है ट्रैक्टर आप एक ही डिलीवर करना ही हूँ ट्राला अपना लंबा वा मैं घर जाना ही है वैसे ही शौक जनू मैं बच्चे लद लिया तो बाकी मुंडे देखो अपना डायनासोर किमें लगता पाया डायनासोर का मुंडे एग्जॉस्ट चेंज करने वाला वा बस वो भी आप कर देना मुंडे आँदी वीडियो तक मतलब नैक्सट संडे तक आप डायनासोर की नवी मॉडिफिकेशन लैके आवेंगे देखो तुम्हें किन्नी सरा लगती है तो होर ट्रैक्टर जिहड़ा भी ट्रैक्टर तुम देखना चाहते हो जिदा भी वीडियो देखना चाहते हो कमेंट करो बई ठीक है तो आप पक्का लेके आवेंगे बई अगले ऐतवार नहीं तो उस तो अगले तक तो पक्का ही ले आवेंगे ठीक है। सो चक दो फटे कमेंट करो नाले चैनल में सबसक्राइब करो यार 30,000 सबसक्राइबर कर दो बई प्लीज़ जिन्हें नहीं किया कर दो यार गाइस सड़क अज खाली है पता नहीं मुंडे ट्रैफिक इन्ना घट के आवा बट आप मुंडे लोकेशन ला ली है तो आप चलते हैं उत्थे तो बई आ खड़का जहा पता नहीं कहदा हुंदा पिया थड़ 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 ਇਹ ਨਹੀਂ ਪਤਾ ਮੁੰਡਿਓ ਪਰ ਮੁੰਡਿਓ ਆਪਣਾ ਡਾਇਨਾਸੌਰ ਮੈਂ ਕਹਿੰਦਾ ਬਈ ਦਬਦਾ ਦੁਬਦਾ ਹੈ ਨਹੀਂ ਮੈਂ ਕਹਿੰਦਾ ਖਿੱਚ ਹੀ ਲਿਆਂਦਾ ਬਈ ਦੋ ਟ੍ਰੈਕਟਰ ਲੱਦਿਆ ਟਰਾਲਾ ਵੀ ਕਿੰਨਾ ਭਾਰਾ ਵਾ ਟਰਾਲੇ ਦਾ ਆਪਦਾ ਵੀ ਵੇਟ ਹੈ ਅਤੇ ਦੱਬੀ ਲਿਆਂਦੇ ਹਾਂ ਛੇਤੀ ਛੇਤੀ ਪਹੁੰਚਦਾ ਮੁੰਡਿਓ ਮੈਂ ਉੱਥੇ ਕਿਉਂਕਿ ਆਪਾਂ ਚੀਜ਼ ਹੈ ਜਿਹੜੀ ਹਵੇਲੀ ਦੇਖਣੀ ਹੈ ਅਤੇ ਉੱਥੇ ਫਿਰ ਆਪਾਂ ਤੁਹਾਨੂੰ ਨਾਟ ਗਿਆਰਾਂ ਦੇ ਸਟੰਟ ਵੀ ਕਰਾ ਕੇ ਦਿਖਾਵਾਂਗੇ ਅਤੇ ਆਪਾਂ ਜਾਉਂਡੀਅਰ ਦੇ ਸਟੰਟ ਵੀ ਕਰਾ ਕੇ ਦਿਖਾਵਾਂਗੇ ਦੇਖੋ ਮਾਹੌਲ ਪੂਰਾ ਸਿਰਾ ਹੋ ਜਾਣਾ ਉੱਥੇ ਲਓ ਵੀ ਮੁੰਡਿਓ ਆਲਮੋਸਟ ਪਹੁੰਚਣ ਵਾਲਿਆਂ ਬਹੁਤ ਟਾਈਮ ਹੋ ਗਿਆ ਬਾਈ ਮੈਨੂੰ ਡਰਾਈਵ ਕਰਦੇ ਨੂੰ ਥੱਕ ਚੁੱਕਿਆ ਮੈਂ ਆਏ ਹਾਏ ਭੰਨਣਾ ਲਈ ਚੱਕ ਬਾਈ ਭੰਨ ਤਾਂ ਬਾਈ ਪਤਾ ਨਹੀਂ ਮੁੰਡਿਓ ਕੀ ਚੱਲਦਾ ਰਹਿੰਦਾ ਮੜੀ ਜੀ ਤੁਹਾਡੇ ਜਦੋਂ ਕੈਮਰੇ ਬੰਨੀ ਆ ਕੇ ਆਪਾਂ ਗੱਲ ਕਰਨ ਲੱਗੀਏ ਠੀਕ ਹੈ ਉਦੋਂ ਹੀ ਕਿਤੇ ਨਾ ਕਿਤੇ ਡਾਇਰੈਕਟ ਠੋਕ ਜਾਂਦਾ ਕਿਉਂਕਿ ਨਜ਼ਰ ਹਟੀ ਦੁਰਘਟਨਾ ਘਟੀ ਵਾਲਾ ਕੰਮ ਹੋ ਜਾਂਦਾ ਬਾਕੀ ਮੁੰਡੇ ਬੱਤੀਆਂ ਬੁੱਤੀਆਂ ਦੇ ਆਪਾਂ ਰੋਕਦੇ ਨਹੀਂ ਪਏ ਕਿ ਆਪਣੇ ਕੋਲ ਅੱਜ ਓਵਰਲੋਡ ਦੀ ਪਰਮਿਸ਼ਨ ਆ ਕਿਉਂਕਿ ਆਪਣੇ ਕੋਲ ਓਵਰਲੋਡ ਹੈ ਠੀਕ ਹੈ ਲੋਡ ਆ ਜਿਹੜਾ ਆਪਣਾ ਓਵਰ ਹੋਇਆ ਵਾ ਅਤੇ ਅੱਜ ਆਪਾਂ ਕਿਤੇ ਨਹੀਂ ਰੋਕਣਾ ਹੋਰ ਰੋਕ ਕੇ ਇੱਥੇ ਟ੍ਰੈਫਿਕ ਜਾਮ ਕਰ ਦੇਵੇ ਬਾਅਦ 'ਚ ਤੁਰਨ 'ਤੇ ਟਾਈਮ ਲਾ ਦੇਵੇ ਤਾਂ ਕਰਕੇ ਮੁੰਡਿਓ ਸੋ ਜਲਦੀ ਜਲਦੀ ਲੈ ਕੇ ਜਾਣਾ ਮੁੰਡਿਓ ਡਾਇਨਾਸੌਰ ਅਤੇ ਇੱਕ ਆਪਣੇ ਕੋਲ ਨਾਟ ਗਿਆਰਾਂ ਇੱਕ ਆਪਣੇ ਕੋਲ ਨੂਰ ਵਾਲਾ ਚਾਹੁੰਦੀ ਯਾਰ ਬਾਕੀ ਮੁੰਡਿਓ ਅੱਜ ਵਾਲੀ ਵੀਡੀਓ मैं दस्यो कमेंटा दे विच किद्दां दी है बाकी लास्ट तक जरूर देखो लास्ट ते कुछ अनाउंसमेंट करनी है मैं जरूरी ठीक है तो वीडियो लास्ट तक मेरे भाई बन के जरूर देखो यार गाइस आ सड़कां देखो आए हाय हाय क्या पेंटिंगां बनाईयां पईयां जनता ने ते भाई इधर मतलब देखो भाई शिप पलटाई पई आ पता नहीं मुंडियो की है ये यार आ शिप किवें पलटी होगी गाइस जे तुसीं चज नाल देख पा रहे होवोगे चलो तुहानूं किसे दिन मैं नेड़े जाके दिखाऊंगा भाई ये शिप ना पलटी पई है तो ये करेट करूट डिगी जाते एक मुंडे शर्ट तो रिपेयर भी चलती पई है बई पता नहीं मुंडे ये की चली जाता वा
ਤੇ ਸੋਨੂੰ ਮੁੰਡੇ ਉਹ ਸਾਰਾ ਇੱਥੇ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਪਏ ਆ। ਸਿਰਾ ਮਾਹੌਲ ਆ ਬਾਈ GTA ਦਾ ਮਾਹੌਲ ਮੁੰਡੇ ਪੂਰਾ ਧਾਕੜਾ ਹੈ। ਇਹਦੇ ਵਿੱਚ ਲੜਾਈਆਂ ਵੀ ਹੁੰਦੀਆਂ, ਇੱਥੇ ਬੰਦੇ ਰੁੱਸਦੇ ਵੀ ਹੈ, ਮੰਨਦੇ ਵੀ ਹੈ, ਠੀਕ ਹੈ, ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ। ਇੱਥੋਂ ਦੇ ਜਿਹੜੇ ਬੰਦੇ ਆ GTA ਦੇ ਇੰਨੇ ਕੁ ਕਈ ਯਾਰ ਮਾਰ ਇੰਨੇ ਕੁ ਕੁੱਤੇ ਨਿਕਲਦੇ ਆ ਪਤਾ ਨਹੀਂ ਲੱਗਦਾ ਮੁੰਡਿਓ। ਸੋ ਆਪਾਂ ਨੂੰ ਵੀ ਬਚ ਬਚ ਕੇ ਰਹਿਣਾ ਪੈਣਾ ਸ਼ਹਿਰ ਦੇ ਵਿੱਚ, ਕਿਉਂਕਿ ਆਪਾਂ ਨਵੇਂ ਨਵੇਂ ਜਿਹੇ ਹਜੇ ਆਏ ਹਾਂ। ਤੁਹਾਨੂੰ ਵੀ ਪਤਾ ਵਾ ਆ ਕੇ ਬਸ ਵਰਕਸ਼ਾਪ ਖੋਲੀਏ, ਅਤੇ ਵਰਕਸ਼ਾਪ ਵੀ ਬਈ ਕਿੱਥੇ ਖੋਲੀ ਪਈ ਆਪਣੀ, ਜਿੱਥੇ ਬਈ ਪੂਰੇ ਤਗੜੇ ਤਗੜੇ ਗੁੰਡੇ ਰਹਿੰਦੇ ਆ। ਸੋ ਉੱਧਰ ਆਪਣਾ ਇੱਕ ਅੱਧਾ ਕਾਂਡ ਵੀ ਹੋਇਆ ਵਾ, ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ ਬਈ ਜਾ ਕੇ ਦੇਖਿਓ ਬਈ ਇਸ ਵੀਡੀਓ ਤੋਂ ਬਾਅਦ, ਫਿਰ ਤੁਹਾਨੂੰ ਪਤਾ ਲੱਗੂਗਾ ਕੀ ਹੋਇਆ ਸੀ। ਅਤੇ ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਕਿ ਵੀਡੀਓ ਸਾਰੀ ਦੇਖਿਆ ਕਰੋ, ਕਿਉਂਕਿ ਹਰ ਵੀਡੀਓ ਇੱਕ ਵੀਡੀਓ ਜਿਹੜੀ ਜਿਵੇਂ ਆਹ ਵਾਲੀ ਵੀਡੀਓ ਆਈ ਪਿਛਲੀ ਦੇ ਨਾਲ ਲਿੰਕ ਸੀ, ਅਤੇ ਇਹਦੇ ਅਗਲੀ ਆਉਣ ਵਾਲੀ ਵੀਡੀਓ ਇਸ ਵੀਡੀਓ ਦੇ ਨਾਲ ਲਿੰਕ ਹੋਊ। ਜੇ ਤੁਸੀਂ ਇੱਕ ਵੀ ਮਿਸ ਕਰਦੇ ਹੋ ਤਾਂ ਸਾਰਾ ਸਵਾਦ ਖਰਾਬ ਹੋ ਜਾਂਦਾ। ਸੋ ਸਵਾਦ ਨਾ ਖਰਾਬ ਕਰਿਆ ਕਰੋ ਮੇਰੇ ਭਾਈ। ਬਾਕੀ ਮੈਨੂੰ ਲੱਗਦਾ ਸੀ ਬਈ ਲੱਗੂਗਾ ਨੂਰ ਵਾਲਾ ਉੱਤੇ ਲੱਗ ਜਾਊ, ਪਰ ਨਹੀਂ ਲੱਗਿਆ। ਗਾਇਸ ਹਵੇਲੀ ਦੇ ਬਹੁਤ ਕਲੋਜ਼ ਪਹੁੰਚ ਚੁੱਕੇ ਆ, ਬਸ ਹੁਣ ਤੁਹਾਨੂੰ ਉੱਥੇ ਜਾ ਕੇ ਨੇੜੋ ਤੁਹਾਨੂੰ ਫਸਟ ਇੰਪ੍ਰੈਸ਼ਨ ਦਿਖਾਉਂਦੇ ਆ ਹਵੇਲੀ ਦਾ, ਠੀਕ ਹੈ। ਲਓ ਵੀ ਮੁੰਡਿਓ ਆਪਾਂ ਆ ਚੁੱਕੇ ਹਾਂ ਏਅਰਪੋਰਟ ਦੇ ਉੱਤੇ। ਏਅਰਪੋਰਟ 'ਤੇ ਹੁਣ ਤੁਸੀਂ ਕਹੋਗੇ ਕੀ ਕਰਨਾ, ਕਿਉਂਕਿ ਏਅਰਪੋਰਟ ਦੀ ਮੁੰਡੇ ਪਰਲੀ ਸਾਈਡ, ਠੀਕ ਹੈ, ਏਅਰਪੋਰਟ ਦੇ ਵਿੱਚ ਦੀ ਰਾਸਤਾ, ਵੈਸੇ ਤਾਂ ਮਤਲਬ ਗੱਡੀਆਂ ਗੁੱਡੀਆਂ ਜਾਣ ਨੂੰ ਤਾਂ ਪਰਾਂ ਦੀ ਰਾਸਤਾ ਵੀ ਹੈਗਾ। ਹੁਣ ਆਪਣੇ ਕੋਲ ਹੈਵੀ ਲੋਡ ਸੀ ਤਾਂ ਕਰਕੇ ਆਪਾਂ ਨੂੰ ਮੁੰਡੇ 91 ਉੱਤੋਂ ਦੀ ਆਉਣਾ ਪਿਆ। 91 ਤੋਂ ਪਾਸੇ ਕਰ ਲਗੇ, ਆਪਾਂ ਨੂੰ ਪਰਮਿਸ਼ਨ ਹੈ ਨਹੀਂ 91 'ਤੇ ਆਉਣ ਦੀ, ਬਟ ਫਿਰ ਵੀ ਥੋੜ੍ਹਾ ਪਾਸੇ ਦੀ ਹੋ ਕੇ ਲੰਘਾ ਲਗੇ ਮੁੰਡੇ ਆਪਣਾ ਡਾਇਨਾਸੌਰ, ਅਤੇ ਪਰਮਿਸ਼ਨ ਤਾਂ ਮੁੰਡੇ ਆਪਾਂ ਨੂੰ ਇੱਧਰ ਮਿਲੀ ਹੈ, ਕਿਉਂਕਿ ਆਪਣੇ ਕੋਲ ਓਵਰਲੋਡ ਸੀ, ਬਰੀਕ ਸੜਕ ਉੱਤੋਂ ਦੀ ਆਉਣਾ ਨਹੀਂ ਸੀ, ਉੱਥੇ ਸਿਰਫ ਗੱਡੀ ਲੰਘਦੀ ਹੈ, ਅਤੇ ਹਵੇਲੀ ਮੁੰਡੇ ਇੱਧਰ ਹੀ ਬਣੀ ਹੈ। ਅਤੇ ਤੁਹਾਨੂੰ ਹਵੇਲੀ ਵੀ ਦਿਖਾਉਂਦੇ ਹੈ, ਜਸਟ ਵੇਟ ਐਂਡ ਵਾਚ। ਦੱਲੇ ਹੋਮਲੈਂਡ ਬੜੇ ਤਾਈਓ ਯਾਰ ਪਿੰਡ ਰਹਿੰਦੇ ਨੇ, ਆਹ ਮੁੰਡਿਓ ਫੈਨ ਮੇਡ ਹਵੇਲੀ ਇਨ GTA 5। ਗਾਈਸ ਦੇਖੋ ਬਾਈ, ਮਾੜਾ ਮੈਨੂੰ ਲਾਉਣ ਦਿਓ ਬਾਈ ਇੱਥੇ ਡਾਇਨਾਸੌਰ ਬਾਈ, ਆਹ ਦੇਖੋ ਬਾਈ ਕਿਆ ਬਾਤ ਹੈ, ਬਾਈ ਕਿਆ ਬਾਤ ਹੈ, ਕਿਆ ਬਾਤ ਹੈ। ਉੱਤਰ ਗਏ ਬਾਈ, ਉੱਤਰ ਗਏ, ਉੱਤਰ ਗਏ। ਟਰੈਕਟਰ ਤਾਂ ਬਾਅਦ 'ਚੋਂ ਹੀ ਅਨਲੋਡ ਕਰਾਂਗੇ ਮੁੰਡਿਓ, ਸਹੀ ਗੱਲ ਹੈ ਬਾਈ। ਦੱਲੇ ਹੋਮਲੈਂਡ ਬੜੇ ਤਾਈਓ ਯਾਰ ਪਿੰਡ ਰਹਿੰਦੇ ਨੇ ਬਾਈ, ਪਿੰਡ ਵਾਲੀ ਹਵੇਲੀ ਕਹਿੰਦੇ ਲੈ ਕੇ ਆ ਚੁੱਕੇ ਆਪਾਂ GTA ਦੇ ਵਿੱਚ। ਸੋ ਗਾਈਸ ਜਿਹਨੇ ਆ ਹਵੇਲੀ ਬਣਾਈ ਹੈ ਉਹ ਬੰਦੇ ਨਾਲ ਵੀ ਮਿਲਾਵਾਂਗੇ, ਉਹ ਬੰਦੇ ਦਾ ਨਾਮ ਆ ਗ੍ਰੈਡ ਸ਼ੋਟ, ਅਤੇ ਉਹਦਾ ਯੂਟਿਊਬ ਚੈਨਲ ਵੀ ਆ ਬਾਈ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਦਿਓ। ਅਤੇ ਬਾਈ ਕਿਆ ਬਾਤ ਹੈ, ਮਾੜਾ ਖੜ ਜਾਓ ਬਾਈ ਇੱਥੋਂ, ਆਪਾਂ ਮਾੜਾ ਦੂਰੋਂ ਦੇਖਦੇ ਆ ਬਾਈ। ਦੇਖੋ ਮੁੰਡਿਓ ਉੱਦਾਂ ਹੀ ਗੇਟ ਉਵੇਂ ਕੰਧਾ ਮੁੰਡਿਓ ਅੰਦਰ ਐਂਟਰੀ ਕਰਕੇ ਦੇਖਦੇ ਆ, ਕਿਆ ਬਾਤ ਹੈ ਬਾਈ। ਆਹ ਥੋੜ੍ਹਾ ਗੇਟ ਥੋੜ੍ਹਾ ਜਿਹਾ ਛੋਟਾ ਲੱਗਿਆ ਮੈਨੂੰ, ਪਤਾ ਨਹੀਂ ਕਿਉਂ, ਪਰ ਫਿਰ ਵੀ ਘੈਂਟ ਆ ਮੁੰਡਿਓ। ਇੱਧਰਲੀ ਸੜਕ ਖੜੀ ਆ ਫੋਰਚੂਨਰ, ਇਹ ਤੇਰੀ ਸਿਰਾ ਗੱਲਬਾਤ ਹੈ ਬਾਈ ਯਾਰ, ਘੈਂਟ ਮੁੰਡਿਓ ਘੈਂਟ ਫੋਰਚੂਨਰ, ਮੇਰੇ ਹਿਸਾਬ ਨਾਲ ਉਹੀ ਆ ਮੁੰਡਿਓ ਜਿਹੜੀ ਬੁਲਟ ਪਰੂਫ ਆ, ਅਤੇ ਹੋਰ ਵੀ ਗੱਡੀਆਂ ਗੁੱਡੀਆਂ ਵਾ, ਵੈਸੇ ਬੁਲਟ ਪਰੂਫ ਉਹਦੀ ਕਾਪੀ ਹੈਗਾ ਇਸੇ ਸਾਰਾ। ਅਤੇ ਇੱਕ ਮੁੰਡਿਓ ਆਹ ਖੜੀ ਰੇਂਜ ਰੋਵਰ ਬਲੈਕ ਰੇਂਜ, ਐਂ ਕੋਈ ਤਾਰ ਲੂਗਾ ਰੇਂਜ 'ਚੋਂ? ਨਹੀਂ ਤਾਰ ਸਕਦਾ ਬਾਈ, ਰੇਂਜ 'ਚੋਂ ਨਹੀਂ ਕੋਈ ਤਾਰ ਸਕਦਾ। ਅਤੇ ਮੁੰਡਿਓ ਆ ਰਹੀ ਆਪਣੀ ਕਹਿੰਦੇ ਸਿੱਧੂ ਬਾਈ ਦੀ ਹਵੇਲੀ, ਕਿਵੇਂ ਲੱਗੀ ਮੁੰਡਿਓ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ ਬਾਈ ਯਾਰ। ਮੈਨੂੰ ਤਾਂ ਬਾਈ ਬਹੁਤ ਘੈਂਟ ਲੱਗਦੀ ਪਈ ਆ, ਮਤਲਬ ਨਾ ਇੱਥੇ ਸਿਰਾ ਹੀ, ਮੈਂ ਕਹਿੰਦਾ ਇਹ ਲੋਕੇਸ਼ਨ ਬਣਾਉਣੀ ਜਿਹੜੇ ਵੀ ਬੰਦੇ ਨੇ ਇੱਥੇ ਬਣਾਈ ਹੈ ਸਿਰਾ ਹੀ ਬਣਾਈ ਆ। ਅਤੇ ਹੁਣ ਮੁੰਡਿਓ ਆਪਾਂ ਕੀ ਕਰਨਾ, ਜਿਹੜਾ 91 ਮੁੰਡਿਓ 91 ਆਪਾਂ ਇੱਥੇ ਖੜਾਉਣਾ ਵਾ, ਅਤੇ ਉਦੋਂ ਪਹਿਲਾਂ ਮੈਂ ਕਹਿੰਦਾ ਆਪਾਂ ਰੇਂਜ ਨਾ ਚਲਾ ਕੇ ਵੇਖ ਲਈਏ, ਕਿਉਂਕਿ ਆਪਣੇ ਲਿਆਜੀ ਦੀ ਬੰਦੇ ਦੀ ਆ, ਠੀਕ ਆ, ਅਤੇ ਚਾਬੇ ਵਾਚੋ ਪਿਆ ਵਿੱਚ ਹੀ ਹੁੰਦੀਆਂ ਵਾ, ਅਤੇ ਉਹ ਥੋੜ੍ਹਾ ਜਿਹਾ ਕੰਮ ਗਿਆ ਵਾ, ਉਹਨੂੰ ਵੀ ਤੁਹਾਨੂੰ ਮਿਲਾਉਂਦੇ ਆ। ਬਹਿ ਗਿਆ ਰੇਂਜ 'ਚੋਂ, ਬਾਰੀ ਬੰਦ ਹੀ ਨਹੀਂ ਕੀਤੀ ਚਾਚਾ। ਓਏ ਬਾਈ ਕਿਆ ਆਵਾਜ਼ ਹੈ, ਬਾਈ ਕਿਆ ਆਵਾਜ਼ ਹੈ, ਸਟੇਅਰਿੰਗ ਨਾਲ ਤਾਂ ਚਲਾਉਂਦਾ ਉਦੋਂ ਵੀ ਵੱਧ ਨਜ਼ਾਰਾ ਆਊ। ਚਲੋ ਗਾਈ ਸਟੋਪ ਸਪੀਡ ਵੀ ਚੈੱਕ ਕਰਾਂਗੇ, ਇੱਧਰ ਦੀ ਨਹੀਂ ਇੱਧਰ ਦੀ ਕੱਢ ਯਾਰ, ਪਿਛਲੇ ਗੇਟ ਥਾਂ ਦੀ ਕੱਢ ਬਾਈ। ਪਟਾਕੇ ਵੀ ਮਾਰਦੀ ਆ ਬਾਈ ਗੱਡੀ, ਮੈਂ ਕਹਿੰਦਾ ਗੱਡੀ ਤਾਂ ਆਇਆ ਹੋਇਆ ਹੈ, ਕਿਆ ਬਾਤ ਹੈ ਮੁੰਡਿਓ। 100 ਤੇ ਤਾਂ ਚੜ ਵੀ ਗਈ, ਹਜੇ ਤਾਂ ਤੀਜਾ ਗੇਅਰ ਆ ਗਾਇਸ, ਚੌਥਾ ਹੁਣ ਪਿਆ ਬਾਈ, ਪੰਜਵਾਂ ਗੇਅਰ ਜਦ ਨੂੰ ਪੈਣਾ ਉਹਨੂੰ ਤਾਂ ਬਾਹਲੀ ਸਪੀਡ ਫੜ ਲੈਣੀ, 130 ਤੇ ਜਾਂਦੀ ਪਈ ਆ ਗਾਇਸ। ਮੇਰੇ ਹਿਸਾਬ ਨਾਲ ਟਰੈਕ ਮੌਕੇ ਜਾਣਾ ਥੋੜ੍ਹੀ ਜਿਹੀ ਲੇਟ ਸਪੀਡ ਫੜਦੀ ਆ, ਕਿਉਂਕਿ ਗੱਡੀ ਵੱਡੀ ਆ ਬਾਈ, ਭਾਰੀ ਹੈ। ਅਤੇ ਚਲੋ ਬਾਈ ਲੈ ਲਈਏ ਇਹਨੂੰ, ਮੋੜ ਦਈਏ ਪਿੱਛੇ, ਲੈ ਚੱਲੀਏ, ਲੈ ਲਈਏ ਕੀ ਬਾਈ, ਪਿੱਛੇ ਮੋੜ ਕੇ ਲੈ ਚੱਲੀਏ ਬਾਈ। ਅਤੇ ਫੋਰਚੂਨਰ ਦਾ ਤਾਂ ਮੁੰਡੇ ਤੁਹਾਨੂੰ ਪਤਾ ਹੀ ਆ, ਰੇਂਜ ਨਹੀਂ ਕਦੇ ਚਲਾਈ ਸੀ ਗਾਈਸ, ਰੇਂਜ ਵੀ ਅੱਜ ਚਲਾ ਲਈ ਬਾਈ, ਘੈਂਟ ਲੱਗਦੀ ਪਈ ਆ ਬਾਈ। ਮੈਨੂੰ ਤਾਂ ਕਾਲੀ ਕਾਲੀ ਰੇਂਜ ਕਹਿੰਦੇ ਜ਼ਰਾ ਹੀ ਹੋਇਆ ਪਿਆ ਵਾ। ਅਤੇ ਅੰਦਰ ਮੋੜ ਕੇ ਲਾਈਏ ਗਾਈਸ, ਟਰੈਕਟਰ ਅਨਲੋਡ ਕਰੀਏ, 91 ਦਾ ਤੁਹਾਨੂੰ ਇੱਕ ਅੱਧਾ ਸਟੰਟ ਦਿਖਾਉਂਦੇ ਆ, ਅਤੇ ਫਿਰ ਬੈਕ ਕਰਕੇ ਆਪਾਂ ਅੰਦਰ ਲਾਉਂਦੇ ਹਾਂ, ਅਤੇ ਆਪਾਂ ਆਪਦੇ ਵਾਸਤੇ ਮੁੰਡੇ ਹੋਰ 91 ਤਿਆਰ ਕਰਾਂਗੇ ਕੋਈ, ਠੀਕ ਹੈ, ਥੋੜ੍ਹੀ ਜਿਹੀ ਉਹਦੀ ਲੁੱਕ ਚੇਂਜ ਕਰਕੇ ਘੈਂਟ ਜਿਹਾ ਤਿਆਰ ਕਰਾਂਗੇ। ਅਤੇ ਇਹ ਜਮਾਂ ਸੇਮ ਬਣਾਇਆ ਆਪਾਂ, ਤੁਹਾਨੂੰ ਪਤਾ ਵਾ ਕਿਹਦੇ ਵਰਗਾ, ਅਤੇ ਤਾਂ ਕਰਕੇ ਮੁੰਡਿਓ ਇੱਥੇ ਬਾਈ ਨੇ ਲੈ ਲਿਆ। ਬਾਈ ਕਹਿੰਦਾ ਦਿਓ ਯਾਰ ਜਿਹੜੀ ਕੀਮਤ ਲੈਣੀ ਆ ਤੁਸੀਂ ਦੱਸੋ, ਮੈਂ ਕਿਹਾ ਨਹੀਂ ਬਾਈ ਜਿਹੜੇ ਪੈਸੇ ਬਣਦੇ ਆ ਉਹ ਦੇ ਦੇ। ਅਤੇ ਇਹ ਮੁੰਡਿਓ ਆਪਾਂ ਜਿਹੜਾ ਇਹ 91 ਵੇਚਿਆ ਹੈਗਾ ਵਾ $2,00,000 ਦਾ, $2,00,000, ਕਿਉਂਕਿ ਇੱਥੇ ਚੱਲਦੇ ਲੱਖਾਂ ਦੇ ਵਿੱਚ ਡਾਲਰ, ਅਤੇ ਚੀਜ਼ ਹਰੇਕ ਚੀਜ਼ ਇੱਥੇ ਮਹਿੰਗੀ ਹੈ। ਗਾਇਸ ਤਾਂ ਟਰੈਕਟਰ ਸਾਰੇ ਅਨਲੋਡ ਕਰ ਲਿਆ, ਅਤੇ ਬਈ ਸਾਰੇ ਕਿਹੜੇ ਬਈ, 2 ਟਰੈਕਟਰ ਅਨਲੋਡ ਕਰਨੇ ਸੀ, ਅਤੇ ਇੱਕ ਤਾਂ ਮੁੰਡੇ ਸੀਗਾ ਆਹ ਜੌਂਡੀਅਰ,
ਤੇ ਦੂਜਾ ਮੁੰਡੇ ਉਹ ਸੀਗਾ ਨਾੜਗਰਾਂ ਸੋ ਨਾੜਗਰਾਂ ਨੇ ਸੋਨੂੰ ਮੈਂ ਸਟੰਟ ਦਾ ਵਾਅਦਾ ਕੀਤਾ ਸੀ ਸੋ ਤੇ ਮੁੰਡੇ ਸੋਨੂੰ ਸਟੰਟ ਕਰਾ ਕੇ ਵੀ ਦਿਖਾ ਦਿੰਦੇ ਆ ਬਾਕੀ ਮੁੰਡੇ ਥੋੜੇ ਜਿਹੇ ਚੇਂਜਸ ਆ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਕੀ ਕੀ ਚੇਂਜਸ ਆ ਇੱਕ ਤਾਂ ਮੁੰਡੇ ਪਿੱਛੇ ਫੋਟੋ ਦੇਖੋ ਬਾਈ ਮੂਸੇ ਵਾਲਾ ਫੋਰਐਵਰ ਠੀਕ ਹੈ ਇਹ ਮੁੰਡੇ ਫੋਟੋ ਲੱਗੀ ਵੀ ਹੈ ਤੇ ਉੱਪਰ ਸੀਲਿੰਗ ਦੇ ਵਿੱਚ ਦੇਖੋ ਮੁੰਡੇ ਘੈਂਟ ਨਾੜਗਰਾਂ ਰਿਕਾਰਡਸ ਲੈਜੈਂਡਸ ਨੈਵਰ ਡਾਈ ਐਂਡ ਸੀਲਿੰਗ ਵੀ ਥੋੜ੍ਹੀ ਚੇਂਜ ਹੈ ਬਾਕੀ ਮੁੰਡੇ ਮੂਹਰੇ ਵੀ ਫੋਟੋ ਇਹ ਤਾਂ ਤੁਸੀਂ ਦੇਖੀ ਹੈ ਘੈਂਟ ਅਤੇ ਥੋੜ੍ਹੇ ਲਾਈਟਾਂ ਦੇਖੋ ਮੁੰਡੇ ਲਾਈਟਾਂ ਇਹਦੀਆਂ ਐਂ ਭੂਤਾਂ ਜਿਹੇ ਵਾਲੀਆਂ ਵਾ ਅਤੇ ਸਿਰਾ ਹੀ ਆ ਬਸ ਮੁੰਡੇ ਘੈਂਟ ਘੈਂਟ ਬਣਿਆ ਹੋਇਆ ਵਾ ਅਤੇ ਬਾਕੀ ਮੁੰਡੇ ਦੇਖਦੇ ਆ ਸਟੰਟ ਸਟੁੰਟ ਕਰਾ ਕੇ ਇਹਦੇ ਹੁੰਦੇ ਆ ਕਿ ਨਹੀਂ ਸਟੰਟ ਫਿਰ ਹੀ ਪਤਾ ਲੱਗੂਗਾ ਗਾਇਸ ਗਾਇਸ ਟਰੈਕਟਰ ਬੁੱਚੀਆਂ ਪਾਉਂਦਾ ਕਹਿੰਦੇ ਜਦੋਂ ਕਲੱਚ ਛੱਡਦੇ ਆ ਅਤੇ ਬਾਈ ਇਹ ਖੜਾ ਵੀ ਹੋ ਸਕਦਾ ਟਰੈਕਟਰ ਇੱਕ ਮਿੰਟ ਮੁੰਡੇ ਪਿੱਛੇ ਨੂੰ ਭਜਾ ਕੇ ਦੇਖਦੇ ਆ ਬਾਈ ਇਹਦੇ ਵੇਟ ਬੂਟ ਦੀ ਸੈਟਿੰਗ ਘੈਂਟ ਕੀਤੀ ਵੀ ਹੈ ਓਹੋ ਕਹਿੰਦੇ ਬਾਈ ਥੋੜ੍ਹਾ ਚੱਕਦਾ ਗਾਇਸ ਬਟ ਚੱਕਦਾ ਜ਼ਰੂਰ ਹੈ ਬਾਈ ਚੱਕਦਾ ਜ਼ਰੂਰ ਹੈ ਚੱਕਦਾ ਜ਼ਰੂਰ ਆ ਮੁੰਡੇ ਭੰਨਣਾ ਨਹੀਂ ਗਾ ਆਪਾਂ ਕਿਉਂਕਿ ਸਟੰਟ ਕਰਾਉਣ ਦੇ ਨਾਲ ਟਰੈਕਟਰ ਦਾ ਨੁਕਸਾਨ ਬਹੁਤ ਹੁੰਦਾ ਅਤੇ ਲੈ ਕੇ ਚੱਲਦੇ ਗਾਇਸ ਅਤੇ ਇਹਨੂੰ ਲਾਉਂਦੇ ਆਪਾਂ ਅੰਦਰ ਅਤੇ ਬਾਈ ਦੇਖਿਓ ਬਾਈ ਕਿੰਨਾ ਘੈਂਟ ਲੱਗਦਾ ਹਵੇਲੀ ਦੇ ਅੰਦਰ ਖੜਾ ਬਾਈ ਨਾੜਗਰਾਂ ਬਿਨਾਂ ਹਵੇਲੀ ਬਾਈ ਜਾਇਜ਼ਦੀ ਨਹੀਂ ਨਾੜਗਰਾਂ ਦੇ ਨਾਲ ਹਵੇਲੀ ਦੀ ਜਿਹੜੀ ਲੁੱਕ ਹੈ ਵੱਖਰੀ ਹੋ ਜਾਣੀ ਹੈ ਗਾਇਸ ਲਓ ਵੀ ਚੱਲਦੇ ਆ ਗੇਟ ਥੋੜ੍ਹਾ ਜਿਹਾ ਛੋਟਾ ਯਾਰ ਗੇਟ ਥੋੜ੍ਹਾ ਜਿਹਾ ਬਾਈ ਵੱਡਾ ਕਰਾ ਦਿਓ ਯਾਰ ਇੱਥੇ ਕਿਉਂਕਿ ਹੋਰ ਵੀ ਬਹੁਤ ਸੰਦ ਆਉਣੇ ਆ ਅਤੇ ਨਾੜਗਰਾਂ ਆਪਾਂ ਇੱਥੇ ਖੜਾਉਣਾ ਸੀ ਗਾਇਸ ਉਹ ਬਾਈ ਕਹਿੰਦਾ ਆਪਾਂ ਨੂੰ ਇੱਥੇ ਖੜਾ ਦੀ ਅਤੇ ਲਓ ਬਾਈ ਇਹ ਆ ਚੱਕ ਦੱਸੋ ਮੁੰਡਿਓ ਕਿਵੇਂ ਲੱਗਦਾ ਪਿਆ ਬਾਕੀ ਮੁੰਡੇ ਜਿਹੜੀ ਮੂਹਰੇ ਆ ਪਲੇਟ ਆ ਇਹ ਵੀ ਘੈਂਟ ਆ ਲੈਜੈਂਡਸ ਨੈਵਰ ਡਾਈ ਇਹ ਐੱਲ ਈ ਡੀ ਇਹ 'ਚ ਨਾਂ ਲਿਖਿਆ ਵਾ ਅਤੇ ਜਗਦਾ ਵੀ ਆ ਇਹ ਠੀਕ ਹੈ ਅਤੇ ਮੁੰਡਿਓ ਦੱਸੋ ਘੈਂਟ ਲੱਗਦਾ ਪਿਆ ਕਿ ਨਹੀਂ ਇੱਥੇ ਆਏ ਹਾਏ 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 ਕਿਆ ਬਾਤ ਹੈ ਮੁੰਡੇ ਸਿਰਾ ਲੁੱਕ ਆਉਂਦੀ ਪਈ ਹੈ ਅਤੇ ਹੁਣ ਮੁੰਡੇ ਤੁਹਾਨੂੰ ਦੂਜੇ ਟਰੈਕਟਰ 'ਤੇ ਵੀ ਸਟੰਟ ਦਿਖਾਉਂਦੇ ਆ ਇੱਕ ਹੋਰ ਆ ਮੁੰਡੇ ਆਪਣੇ ਕੋਲ ਜੌਂਡੀਅਰ ਜੌਂਡੀਅਰ ਵੀ ਤੁਹਾਨੂੰ ਦਿਖਾਉਂਦੇ ਆ ਗਾਇਸ ਹੁਣ ਜੌਂਡੀਅਰ ਦੇ ਕਰਾ ਕੇ ਵੇਖੀਏ ਦੇ ਨੂਰ ਵਾਲੇ ਦੇ ਉਹ ਤੇਰੀ ਮਗਰ ਲੈਮਕਾਂ ਲੱਗ ਗਈਆਂ ਗਾਇਸ ਇਹ ਵੀ ਸਟੰਟ ਗਾਇਸ ਕਰਦਾ ਕਿਉਂਕਿ ਇਹਦੇ ਮਗਰ ਬਹੁਤ ਵੇਟ ਹੈ ਬਾਈ ਇਹਦੇ ਮਗਰ ਵੇਟ ਵਾਧੂ ਹੈ ਸੋ ਸਟੰਟ ਕਰਦਾ ਡੈਨਾਸੌਰ ਦੀ ਜਿਹੜਾ ਪੇਟੀ ਦਾ ਵੇਟ ਹੈ 70 ਕਿਲੋ ਆ ਸੋ ਉਹਦਾ ਵੀ ਵੇਟ ਵਾਧੂ ਆ ਟਰਾਲਾ ਵੀ ਘੈਂਟ ਆ ਸੋ ਇੱਥੇ ਮੁੰਡੇ ਰੋਕਦੇ ਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵਾਂ ਗਾਇਸ ਬਾਈ ਸਿੱਧੂ ਦੀ ਇੱਕ ਗੱਲ ਮੈਨੂੰ ਮੈਂ ਕਹਿੰਦਾ ਗਾਣੇ 'ਚ ਕਈ ਘੈਂਟ ਲੱਗੀ ਯਾਰ ਮੂਸੇ ਵਾਲਾ ਜਿਉਂਦਾ ਹੀ ਅਮਰ ਹੋ ਗਿਆ ਸਹੀ ਮੈਨੇ ਬਾਈ ਅੱਜ ਵੀ ਆਪਾਂ ਵੀਡੀਓ ਬਣਾ ਰਹੇ ਹਾਂ ਠੀਕ ਆ ਕਮੀ ਤਾਂ ਜ਼ਰੂਰ ਬੰਦੇ ਦੀ ਲੱਗਦੀ ਹੈ ਮੈਂ ਪਹਿਲਾਂ ਵੀ ਬਣਾਈਆਂ ਸੀ 1-1.5 ਸਾਲ ਪਹਿਲਾਂ ਵੀ 2-3 ਵੀਡੀਓ ਬਣਾਈਆਂ ਸੀਗੀਆਂ ਉਦੋਂ ਆਪਾਂ ਗੇਮ ਦੇ ਵਿੱਚ ਲੈ ਕੇ ਆਏ ਸੀ ਨਾਟਕਿਆਰਾਂ ਹਨਾ ਅਤੇ ਆਪਣੇ ਕੋਲ ਕਰੈਕਟਰ ਵੀ ਸੀਗਾ ਉਦੋਂ ਹਵੇਲੀ ਨਹੀਂ ਹੁੰਦੀ ਸੀ ਆਪਣੇ ਕੋਲ ਹਵੇਲੀ ਹੁਣੇ ਹੀ ਆਈ ਹੈ ਤਾਂ ਕਰਕੇ ਮੈਂ ਵੀਡੀਓ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ ਠੀਕ ਆ ਅਤੇ ਬਾਕੀ ਮੁੰਡੇ ਕਮੈਂਟਾਂ ਦੇ ਵਿੱਚ ਹੈਸ਼ਟੈਗ ਜਸਟਿਸ ਫੋਰ ਸਿੱਧੂ ਕਰ ਦਿਓ ਬਾਈ ਅਤੇ ਜਾ ਕੇ ਟਵਿੱਟਰ 'ਤੇ ਜ਼ਰੂਰ ਕਰਿਆ ਕਰੋ ਜਿਹੜੇ ਬੰਦੇ ਟਵਿੱਟਰ ਨਹੀਂ ਵੀ ਚਲਾਉਂਦੇ ਬਾਈ ਆਈ ਡੀ ਬਣਾ ਕੇ ਉੱਥੇ ਜਾ ਕੇ ਜ਼ਰੂਰ ਕਰਿਆ ਕਰੋ ਕਿਉਂਕਿ ਉੱਥੋਂ ਦਾ ਇੰਪੈਕਟ ਵੱਖਰਾ ਹੀ ਹੈ ਠੀਕ ਹੈ ਇੱਥੇ ਉਨਾ ਇੰਪੈਕਟ ਨਹੀਂ ਪੈਂਦਾ ਜਿੰਨਾ ਉੱਥੇ ਪੈਂਦਾ ਅਤੇ ਇੱਕ ਗੱਲ ਹੈ ਕਹਿੰਦੇ ਮੂਸੇ ਵਾਲਾ ਜਿਉਂਦਾ ਹੀ ਅਮਰ ਹੋ ਗਿਆ ਸੱਚੀ ਗੱਲ ਹੈ ਬਾਈ ਅੱਜ ਵੀ ਕੀ ਕਹਿੰਦੇ ਹੁੰਦੇ ਗਾਣਿਆਂ ਦੇ ਵਿੱਚ ਅਮਰ ਹੀ ਹੈ ਅਤੇ ਬਾਈ ਕਦੇ ਵੀ ਫੀਲ ਨਹੀਂ ਹੁੰਦਾ ਕਿ ਬਾਈ ਇਸ ਦੁਨੀਆਂ 'ਤੇ ਹੈ ਕਿ ਨਹੀਂ ਕਿਉਂਕਿ ਅੱਜ ਮਤਲਬ ਸੱਚੀ ਯਾਰ ਜਦੋਂ ਬਾਈ 29 ਮਈ ਹੈ ਨਾ 29 ਮਈ ਤੋਂ ਬਾਅਦ ਕਦੇ ਵੀ ਮੈਂ ਕਹਿੰਦਾ ਕੋਈ ਚਾਹੀਦਾ ਗਾਣਾ ਆਇਆ ਨਹੀਂ ਇੱਕ ਦੋ ਗਾਣੇ ਹੋਣਗੇ ਜਿਹੜੇ ਮਾੜੇ ਮੋਟੇ ਦਿਲ ਨੂੰ ਲੱਗੇ ਹੋਣਗੇ ਬਟ ਕਦੇ ਨਹੀਂ ਬਾਈ ਮੂਸਟੇਵ ਤਾਂ ਮੈਂ ਕਹਿੰਦਾ ਨਾ ਬਸ ਮੂਸਟੇਵ ਦਾ ਮੁਕਾਬਲਾ ਕਰਨ ਵਾਲਾ ਕੋਈ ਸਿੰਗਰ ਹੈ ਹੀ ਨਹੀਂ ਭੈਣ 'ਚੋਂ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਮੈਨੂੰ ਪਤਾ ਥੋੜ੍ਹੀ ਵੀਡੀਓ ਆਪਣੀ ਦੂਜੀਆਂ ਵੀਡੀਓ ਦੇ ਨਾਲੋਂ ਥੋੜ੍ਹੀ ਵੱਖਰੀ ਸੀਗੀ ਜੇ ਵੀਡੀਓ ਵਧੀਆ ਲੱਗੀ ਤਾਂ ਮੁੰਡੇ ਲਾਈਕ ਕਰ ਦਿਓ ਕਿਉਂਕਿ ਹੁਣ ਆਉਣ ਵਾਲੀਆਂ ਵੀਡੀਓ ਤਾਕੜ ਬਹੁਤ ਹੋਣਗੀਆਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਐਕਸ਼ਨ ਉਕਸ਼ਨ ਦੇਖਣ ਨੂੰ ਮਿਲੂਗਾ ਟਰੈਕਟਰ ਥੋੜ੍ਹੇ ਜਿਹੇ ਘੱਟ ਦੇਖਣ ਨੂੰ ਮਿਲਣਗੇ ਬਟ ਟਰੈਕਟਰਾਂ ਦੇ ਅਰਾਊਂਡ ਦੇਖਣ ਨੂੰ ਮਿਲਣਗੀਆਂ ਵੀਡੀਓ ਐਂਡ ਐਕਸ਼ਨ ਜਿਵੇਂ ਆਪਾਂ ਪਹਿਲਾਂ ਵਾਲੇ ਚੈਨਲ 'ਤੇ ਆਪਾਂ ਜਿੱਥੇ ਹੁਣ ਲੱਕੀ ਬਲੌਗ ਪਾਉਂਦਾ ਹੁੰਦਾ ਉਸ 'ਤੇ ਤੁਸੀਂ ਦੇਖਿਆ ਸੀਗੀਆਂ ਜੀ ਟੀ ਏ ਦੀਆਂ ਵੀਡੀਓ ਉਸੇ ਨਾਲੋਂ ਵੀ ਸਿਰਾਂ ਆਉਣਗੀਆਂ ਹੁਣ ਵੀਡੀਓ 'ਤੇ ਜ਼ਿਆਦਾ ਫੋਕਸ ਕਰੂੰਗਾ ਲਾਈਵ ਸਟ੍ਰੀਮ ਨਾਲੋਂ ਕਿਉਂਕਿ ਲਾਈਵ ਸਟ੍ਰੀਮ ਦੇ ਵਿੱਚ ਆਪਾਂ ਜ਼ਿਆਦਾ ਬੋਰ ਹੋ ਜਾਂਦੇ ਹਾਂ ਸੋ ਵੀਡੀਓ ਹਫ਼ਤੇ ਦੀਆਂ 2-3 ਸਿੱਟਿਆ ਕਰਾਂਗੇ ਵਿੱਚ ਫਾਰਮਿੰਗ ਦੀ ਵਿੱਚ ਇਹਦੀ ਇੱਕ ਦੀ ਹੋਰ ਗੇਮ ਕੋਈ ਟਰਾਈ ਕਰੂੰਗਾ ਬਾਈ ਜ਼ੋਰ ਲਾਊਂਗਾ ਮੈਂ ਆਪਦਾ ਪੂਰਾ ਮੈਂ ਹਰ ਵਾਰੀ ਤੁਹਾਨੂੰ ਕਹਿ ਕੇ ਜਾਂਦਾ ਹਰੇਕ ਵੀਡੀਓ ਦੇ ਵਿੱਚ ਬਟ ਸੰਡੇ ਦੀ ਸੰਡੇ ਜੀ ਟੀ ਏ ਦੀ ਵੀਡੀਓ ਆਉਣੀ ਆਉਣੀ ਆ ਅਤੇ ਬਾਈ ਇਹ ਮੈਂ ਰਿਕਾਰਡ ਕਰ ਰਿਹਾ ਸੁਬਹਾ ਦੇ 3 ਵਜੇ ਬਾਈ ਸੰਡੇ ਸੁਬਹਾ ਦੇ 3 ਵਜੇ ਸੋ ਐਡਿਟ ਕਰਨ ਕੇ 7 ਵਜੇ ਤੱਕ ਆ ਜੇ ਵੀਡੀਓ ਤਾਂ ਵਧੀਆ ਗੱਲ ਹੈ 7 ਵਜੇ ਤੱਕ ਆ ਗਈ ਤਾਂ ਮੁੰਡੇ ਲਾਈਕ ਜ਼ਰੂਰ ਕਰ ਦੇ ਵੀਡੀਓ ਨੂੰ ਕਿਉਂਕਿ ਖਜ ਨੀਂਦ ਹੈ ਬਾਬਾਏ ਮੁੰਡੇ ਉਹ ਐਂ ਤਾਂ ਮੈਂ ਬੋਲੀ ਜਾਣਾ ਕਿਉਂਕਿ ਬਹੁਤ ਦਿਨ ਹੋ ਗਏ ਚੱਜ ਨਾਲ ਲਾਈਵ ਨਹੀਂ ਕੀਤੀ ਸੋ ਲਾਈਵ ਕਰਾਂਗੇ ਮੁੰਡੇ ਸ਼ਾਮ ਨੂੰ ਚੈਨਲ 'ਤੇ ਆ ਜਾਓ ਬਾਬਾਏ ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ ਮੁੰਡੇ ਸਿਰ ਨੀ ਝੁਕਾਉਂਦੇ ਮਰਨਾ ਮਨਜ਼ੂਰੇ ਆ ਬੰਦਾ ਮਾਰਨੇ ਦਾ ਕੰਮ ਸਾਡਾ ਦਸਤੂਰੇ ਆ ਗੱਲ ਕਰਦਾ ਆ ਪੂਰੀ ਜਿਹੜੀ ਕਹਿ ਦਵਾਂ ਪਹਿਲੀ ਕੰਮ ਹੌਲੀ ਹੌਲੀ ਕਰਾਂ ਕਰ ਦਾਣਾ ਅਣਕਹਿਲੀ ਮੁੰਡਾ ਪੱਟਿਆ ਰਗਾਨੇ ਤੇਰੀ ਨੋਜ਼ ਪੈਨ ਦਾ ਤੇਰਾ ਝੂਟੇ ਖਾਦਾ ਲੱਕ ਮੇਰਾ ਸੀਨਾ ਬੈਨ ਦਾ ਹੁਣ ਦੇ ਦੇ ਤੂੰ ਜਵਾਬ ਬਹੁਤਾ ਨੀ ਮੈਂ ਬੋਲਦਾ ਨੀ ਮੈਂ ਪੇਂਡੂ ਜਿਹਾ ਮੁੰਡਾ ਕੋਲੇ ਮੋਗੇ ਕੋਲ